ਬੇਬੇ ਬੇਬੇ ਨਾਸ ਗਈ ਹੈ ਆਖੋ ਤੇ ਬੇਬੇ ਨਾਸ ਦੀ ਹੋਰ ਕਿਹੜੀ ਖੋਤੀ ਨਾਸ ਸਾਡੀ ਚਾਚੀ ਨਸਾਸ ਰਹੀ ਜੇ ਬਾਬਾ ਜੀ ਸਾਹਮਣੇ ਆਓ ਤੁਹਾਨੂੰ ਤੁਹਾਡੀ ਬੁੱਢੀ ਦਾ ਵਾਸਤਾ ਸਾਹਮਣੇ ਆਓ ਤੁਹਾਨੂੰ ਤੁਹਾਡੇ ਨਾ ਹੋਣ ਵਾਲੇ ਬੱਚਿਆਂ ਦਾ ਵਾਸਤਾ ਹੁਣ ਕੀ ਫਾਇਦਾ ਉਹਦਾ ਵਾਸਤਾ ਦੇਣ ਦਾ ਉਹ ਨਸ ਗਈ ਏ ਕੋਈ ਹੋਰ ਵਾਸਤਾ ਦਿਓ ਕਿਉਂ ਬਾਬਾ ਜੀ ਇਹਨੂੰ ਦੋਵਾਂ ਜਵਾਬ ਕੋਈ ਰਹਿ ਜਿਹੜਾ ਮਰਜ਼ੀ ਫੀਲ ਕਰ ਲਓ ਕਰਨਾ ਤੇ ਫੀਲ ਯਾਰਾ ਬਾਬਾ ਠੜਕ ਬਾਬਾ ਕਹਿੰਦਾ ਤੈਨੂੰ ਲਾਚੇ ਚੋ ਗੋਡਾ ਵਖਾ ਰਿਹਾ ਠੜਕ ਗਿਟਾਰ ਕਿਤੇ ਮਾਰਿਆ ਓਏ ਗਿਟਾਰ ਨੀ ਮਾਰਿਆ ਓਏ ਓਏ ਦਫਾ ਓਏ ਚਾਰਜਰ ਗਿਟਾਰ ਨੀ ਡਕਾਰ ਹੁੰਦਾ ਓਏ ਗਿਟਾਰ ਬਣ ਉਹ ਪੱਲਿਓ ਖਾਏ ਤੇ ਨਾ ਨਾ ਤੈਨੂੰ ਗਿਟਾਰ ਆਣ ਪੱਲਿਓ ਖਾਏ ਪੱਲਿਓ ਖਾਵਾਂਗੇ ਮੈਦਾ ਮੇਰਾ ਬੜਾ ਸਹੀ ਆ ਪ੍ਰਿੰਸ ਕਿੱਥੇ ਰਹਿ ਗਿਆ ਅੱਜ ਕੀ ਗੱਲ ਰੀਤ ਚੁੱਪ ਚੁੱਪ ਬਾਬੇ ਤੁਹਾਨੂੰ ਵੇਖ ਰਹੀ ਆ ਉਹ ਮੇਰਾ ਕਿਥੋਂ ਕੈਮਰਾ ਆ ਨੀ ਕਿਤੇ ਬਾਬੇ ਤੈਨੂੰ ਪਤਾ ਮੇਰਾ ਬਾਬਾ ਵੀ ਨੱਸ ਗਿਆ ਤੇਰੀ ਬਾਬੀ ਨੱਸ ਗਈ ਮੇਰਾ ਬਾਬਾ ਨੱਸ ਗਿਆ ਰੋਇਲ ਕਿੰਗ ਜੀ ਵੈਲਕਮ ਐਂਡ ਥੈਂਕ ਯੂ ਉਹ ਕਿਤੇ ਇਕੱਠੇ ਤੇ ਨੀ ਨੱਠ ਗਏ ਮੈਨੂੰ ਲੱਗਦਾ ਪੰਜਾਬੀ ਇਜ਼ ਬੈਕ ਵੈਲਕਮ ਬੈਕ ਪੰਜਾਬੀ ਵੈਲਕਮ ਹੋ ਗਿਆ ਪੰਜਾਬੀ ਦਿਲ ਕੀ ਠਾਗ ਹਿਰਾਈ ਦਿਲ ਦੀ ਠਾਗ ਰਾਈ ਦਿਲ ਕੀ ਠਾਗ ਹਿਰਾਈਓ ਸੇ ਬੇਗੋ ਕੀ ਬੁਰਾਈਓ ਸੇ ਸੜਕ ਕੀ ਲੰਬਾਈਓ ਸੇ ਸਮੁੰਦਰ ਕੀ ਗਹਿਰਾਈਓ ਸੇ ਬੁਰਜ ਖਲੀਫਾ ਕੀ ਉਚਾਈਓ ਸੇ ਲਬ ਜੁ ਹੋ ਗਏ ਠਾ ਠਾ ਕਰਕੇ ਆਪਣੇ ਦਿਲ ਦੀਆਂ ਗਹਿਰਾਈਆਂ ਨਾਲ ਪੰਜਾਬੀ ਦਾ ਵੈਲਕਮ ਨਾ ਕਰੋ ਤਿਲਕ ਜੇ ਦਾ ਜੇ ਓਕੇ ਕਿਊਟ ਹਾਡੀ ਮੇਰਾ ਵੈਲਕਮ ਹੀ ਖਰਾਬ ਕਰ ਛੜੇ ਫੇਰ ਕਰੇ ਤੇ ਚੁੱਪ ਕਰ ਅੱਛਾ ਵੈਲਕਮ ਸਾਹਿਬ ਵੈਲਕਮ ਟੂ ਆਲ ਫ੍ਰੈਂਡਸ ਮੈਨੂੰ ਕਿਸੇ ਕਿਸੇ ਕੇ ਮੈਸੇਜ ਮਿਲ ਰਿਹਾ ਕਿਉਂਕਿ ਮੈਸੇਜ ਬਹੁਤ ਤੇਜ਼ੀ ਸੇ ਆ ਰਹੇ ਵਾਲਿਕੁਮ ਅਸਲਾਮ ਵਾਲਿਕੁਮ ਸਲਾਮ ਮੈਡਮ ਜੀ ਬਾਬਾ ਜੀ ਉੱਚੀ ਕਰੋ ਬਾਬਾ ਜੀ ਆਵਾਜ਼ ਉੱਚੀ ਕਰੋ ਅੱਛਾ ਮੈਂ ਕਹੂ ਜੇ ਆਵਾਜ਼ ਨਹੀਂ ਆਂਦੀ ਵੀ ਅੱਛਾ ਬਾਬਾ ਜੀ ਆਵਾਜ਼ ਉੱਚੀ ਕਰੋ ਅੱਛਾ ਠੀਕ ਹੈ ਮੈਂ ਕਹੂ ਰੇ ਚਟਨੀ ਚਟਨੀ ਗੋਲ ਗੱਪੇ ਆ ਦੇ ਨਾਲ ਵੇਖਿਆ ਪਿੱਛੋ ਆਵਾਜ਼ ਚਟਨੀ ਗੋਲ ਗੱਪੇ ਆ ਦੀ ਮਤਲਬ ਗੋਲ ਗੱਪੇ ਆ ਦੇ ਨਾਲ ਨਹੀਂ ਚਟਨੀ ਹੁੰਦੀ ਉਹ ਨਿਰਮਲ ਬਾਬਾ ਜੀ ਇੰਡੀਆ ਦੇ ਆਪਨੇ ਕੱਲ ਕਿਆ ਖਾਇਆ ਤਾ ਗੋਲ ਗੱਪੇ ਕੌਣ ਸੀ ਚਟਨੀ ਸਾਥ ਮੈਂ ਖਾਈ ਥੀ ਨੀਲੇ ਵਾਲੀ ਹਰੀ ਵਾਲੀ ਖਾਏ ਕਿਰਪਿਆ ਹੋਣੀ ਸ਼ੁਰੂ ਹੋ ਜਾਏਗੀ ਬਾਬਾ ਜੀ ਐਨਕ ਆਪਣੀ ਜੇ ਜਫਰ ਸਪਾਰੀ ਵਾਹ ਹਾਂਜੀ ਆਪਣੀ ਹੈ ਤੇ ਮੈਂ ਹੋਰ ਨਜ਼ਰ ਦੀ ਪਾਈ ਜੇ
ਨਜ਼ਰ ਮੇਰਾ ਸਾਲਾ ਲੱਗਦਾ ਆਪ ਕੀ ਉਮਰ ਬਾਬੇ ਤੂੰ ਸਾਹਮਣੇ ਆਣਾ ਕਿ ਨਹੀਂ ਆਣਾ ਬਸ ਇੰਨਾ ਦੱਸ ਦੇ ਹਾਏ ਸਾਹਮਣੇ ਨਜ਼ਰ ਕੇ ਸਾਹਮਣੇ ਜੇਕਰ ਸਾਹਮਣੇ ਆਏਗਾ ਨਾ ਤੈਨੂੰ ਬੀਵੀ ਤੇਰੀ ਲੱਭ ਜਾਣੀ ਹੋ ਜਾ ਤੈਨੂੰ ਕਹਿਤੇ ਬਾਬੇ ਸਾਹਮਣੇ ਪਹਿਲੀ ਤੋਂ ਬੜਾ ਤੰਗ ਆ ਨਵੀਂ ਲੱਭੇਗੀ ਨਵੀਂ ਨਹੀਂ ਨਹੀਂ ਉਹ ਕਹਿੰਦਾ ਚੰਗਾ ਹੋ ਗਿਆ ਨਸ ਗਈ ਮੈਂ ਪਹਿਲੇ ਹੀ ਉਹਦੇ ਤੋਂ ਤੰਗ ਸਾਂ ਦੂਸਰੀ